ਲਓ ਵੀ ਮਿੱਤਰੋ, ਜੇ ਤਾਂ ਕਿਸੇ ਨੇ ਕੰਮ ਸਿੱਖਣਾ ਏਸੀਆਂ ਦਾ, ਸਾਗਰ ਏਸੀ ਹੁਸ਼ਿਆਰਪੁਰ, ਤਾਂ ਚਾਹੇ ਗੱਡੀਆਂ ਦਾ ਕੰਮ ਕਰਾਉਣਾ, ਠੀਕ ਆ ਜੀ। ਗੱਡੀਆਂ ਤੁਸੀਂ ਦੇਖ ਸਕਦੇ ਕਿੰਨਾ ਗੱਡ ਖਾਨਾ ਬਾਈ ਇਹਦੋਂ ਖੜਾ, ਇੱਧਰ ਵੀ ਕੰਮ ਕਰਦਾ ਭਰਾ 1 ਨੰਬਰ ਹੁਸ਼ਿਆਰਪੁਰ ਦੇ ਵਿੱਚ। ਤਾਂ ਜੇ ਕਿਸੇ ਨੇ ਬਈ ਕੰਮ ਸਿੱਖਣਾ ਤਾਂ ਉਹ ਵੀ ਆਹ ਨੰਬਰ 'ਤੇ ਕਨੈਕਟ ਕਰ ਲਓ ਏਸੀਆਂ ਦਾ। ਤਾਂ ਜੇ ਕਿਸੇ ਨੇ ਕੰਮ ਕਰਵਾਉਣਾ ਤਾਂ ਉਹ ਵੀ ਬਾਈ ਨੂੰ ਮਿਲ ਸਕਦਾ। ਬਾਈ ਲੋਕੇਸ਼ਨ ਕੀ ਆ ਆਪਣੀ? ਸਰ ਨੀਅਰ ਰਸ਼ਨ ਗਰਾਊਂਡ ਦੀ ਮਾਲ ਟਾਊਨ ਸਾਗਰ ਕਾਰ ਏਸੀ। ਠੀਕ ਆ ਜੀ। ਜੇ ਕਿਸੇ ਨੇ ਕੰਮ ਸਿੱਖਣਾ ਤਾਂ ਵੀ ਬਾਈ ਨੂੰ ਮਿਲ ਲਓ, ਤੇ ਜੇ ਕਰਾਉਣਾ ਤਾਂ ਵੀ ਮਿਲ ਲਓ, ਠੀਕ ਆ ਜੀ।